ਲੋ ਜੀ ਵੀਰ ਦੇ ਕੋਲ ਨਾ ਦੋ ਵੈੜਾਂ ਆ ਗਈਆਂ, ਇੱਕ ਤਾਜੀ ਸੂਈ ਆ ਗਈ ਜੇ ਮਗਰ ਵੱਛੀ ਤੋਰੋ ਤੋਰੋ, ਤੇ ਇੱਕ ਜਰਸੀ ਵੈੜ ਆ ਗਈ ਜੇ। ਇਹ ਗੱਬਣ ਤਿਆਰ ਹੀ ਆ, ਚੰਗੇ ਥਣ ਲੇਵੇ ਦੀ ਆ ਵੀਰ ਜੀ। ਕਿੰਨੇ ਤੇ ਲੈ ਜੂਗੀ ਜਰਸੀ? ਇਹ ਵੀ ਜੀ ਹਫਤੇ ਦੇ ਅੰਦਰ ਠੀਕ ਆ ਜੀ। ਤੇ ਇਹ ਤਾਜੀ ਸੂਈ ਆ ਗਈ, ਕਿੰਨਾ ਦੁੱਧ ਜੀ ਇਹਦੇ ਥੱਲੇ? 15 ਲੀਟਰ ਬੋਲੀ ਆ ਜੀ। ਠੀਕ ਆ ਮਗਰ ਇਹਦੇ ਵੱਛੀ ਘਮਾਓ ਵੀਰ ਜੀ, ਇਹਨਾਂ ਨੂੰ ਘਮਾ ਦਿਓ ਇੱਥੋਂ ਹੀ। ਲੋ ਜੀ 15 ਲੀਟਰ ਕੋਈ ਭਰਾ ਰੀਝ ਨਾ ਚਵਾਲੇ। ਇਹਨੂੰ ਤੀਸਰਾ ਦਿਨ ਵਿੱਚ ਸੂਈ। ਠੀਕ ਆ ਮਗਰ ਇਹਦੇ ਵੱਛੀ ਬੜੇ ਕਮਾਲ ਦੀ ਵੱਛੀ ਤੁਹਾਨੂੰ ਵਿਖਾਉਂਦੇ ਆ। ਪਿੰਡ ਹੈਗਾ ਸਰਾਂ, ਤਹਿਸੀਲ ਹੀਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਦੋਵੇਂ ਹੈ ਸ਼ਕੀਨ ਵੜਾ, ਮੁੱਲ ਦੋਵਾਂ ਦਾ ਹੀ 60-60 ਹਜ਼ਾਰ ਆ। ਭਾਵੇਂ 60 ਚ ਕੋਈ ਉਹ ਲੈ ਜੇ ਤੇ ਭਾਵੇਂ ਉਹ ਲੈ ਜੇ। ਇਹ ਤਾਜੀ ਸੂਈ ਜੇ ਤੇ ਇਹ ਗੱਬਣ ਤਿਆਰ ਆ, ਲੈ ਆਓ ਵੀਰ ਜੀ। ਤੇ ਇਹ ਮਗਰ ਬੱਚਾ ਆ ਗਿਆ ਜੇ, ਇਹ ਵੱਛੀ ਜੇ ਅਜੇ ਗਿੱਲੇ ਨਾੜੂ ਤੇ ਪੂਰੇ ਕਮਾਲ ਦੀ ਵੱਛੀ ਹੈ।